प्राचीन काल च पित्तल सीगा, तांबा सी, लोहा सी, मिट्टी सी, इस बर्तना का इस्तेमाल हुंदा सी। हुण तां बड़े ही तरह के प्रोडक्ट आ चुके मार्केट च, अनब्रेकेबल प्लास्टिक होर प्रोडक्ट बहुत आ चुके हैं जिन्हों आप इस्तेमाल करते हैं और सेहत खराब हो रही ने। आप हर एक कहने भी इन्हें इन्होंने खादा वध पातियां अनाज के दालों में यूरिया ज़्यादा पाता, फलाना पाता, लेकिन पहला किचन के बर्तन तो सही कर लो ना। सिटी होम न्यूज़ देख रहे सारे दर्शकों का मैं नलिनी स्वागत कर दिया। प्राचीन समय तो साड़ी चली आ रही परंपरा जिस विच असी पित्तल ते तांबे दे बर्तना दा उपयोग करदे सी, हुण ए जिहड़ी परंपरा है किते ना किते लुप्त हुंदी जा रही है ते जिहड़ा इन्हां बर्तना दा उपयोग है ओह वी घट हुंदा जा रहा है। इसे सिलसिले विच अज असी गल करांगे पित्तल ते तांबे दे माहिर विजय सूरी जी दे नाल, जिन्हां दे जिहड़े पीढ़ी दर पीढ़ी इह काम चल रहा है। आओ इन्हां नाल गलबात कर दिया, जानते हैं कि कुछ कारण है कि जड़ा ये पित्तल ते तांबे दे जड़े बर्तन है उन्हां दा उपयोग घट हो रहा है। सब तो पहला तुहाडा स्वागत है सर। नमस्कार जी। सर तुसी की कारण समझते हो कि पित्तल ते तांबे दे जड़े बर्तन ने वो क्यों लुप्त होंदे जा रहे हैं? जिवें आपां पहला देखदे सीगे कि साडे प्राचीन समय दे विच साडे घरां दे विच लोकी पित्तल दा जड़े बर्तन है उस विच खाना खांदे सीगे, उसका की महत्व सीगा ते लुप्त क्यों हो रहा है? बिल्कुल मैडम जी, तुसी सही क्वेश्चन पुछिया जी। ये जिहड़ी अपने प्राचीन काल तो पहला पित्तल दे बर्तन सीगे, बजुर्ग साढ़े 15 दिनों बाद किचन की सफाई करते और राख दे नाल मांजते सीगे और सेहतां ठीक रहिंदियां सी। अज की है, अज बच्चे साढ़े जनरेशन जिहड़ी नवीं पीढ़ी है वह पढ़ लिख गई है, वह पढ़न लिखन दे नाल ये जिहड़े पुराने समय के बर्तन उन्हां नूं पसंद नहीं आ रहे ते वह उस दे दे पिछे रीजन कारण यह है कि आपां जिहड़े पित्तल और तांबे नूं छड्ड दित्ता वा, ये कई धातां दी जिहड़ी छराड़े शरीर च तत्व घटदे सी उहनूं पूरी करदे सीगे, लेकिन आपां उहनूं छड्डते हुण अज कल भी बीमारियां सानूं अनगिनत लग चुकियां वा, और पंजाबी च यह भी कह सकते हैं पढ़ियां लिखियां, ठीक है ना भी। जिवें हुण पहला प्राचीन काल च पित्तल सीगा, तांबा सी, लोहा सी, मिट्टी सी, इस बर्तना का इस्तेमाल हुंदा सी। हुण तां बड़े ही तरह के प्रोडक्ट आ चुके मार्केट च, अनब्रेकेबल प्लास्टिक होर क्रोकरी वगैरह प्रोडक्ट बहुत आ चुके हैं जिन्हों आप इस्तेमाल करते हैं और सेहत खराब हो रही ने। सर मेरा एक होर सवाल सी कि आप जिवें पानी पींदे आ, है ना, फिल्टर का इस्तेमाल हुंदा है ते हुण फिल्टर दे विच कॉपर का यूज़ हो रहा है, लेकिन लोग उस कॉपर नू उस तांबे नू अपने घरां दे विच क्यों नहीं इस्तेमाल कर रहे, क्यों नहीं एज अ बर्तन यूज़ कर रहे हैं ताकि उन्हां नू उसका सीधे तौर पर फायदा मिले? जिहड़ा कि आपां हुण पित्तल और तांबे नू दोनों चीज़ां नू छड्ड चुके हैं, अपने शरीर विच एक धात का भी जरूरी हुंदा वा, वो जिहड़ी आपां जिहड़ी भी चीज़ धात दे विच रख के खाने हैं उहदा कसाब पानी विच जां सब्जी विच चढ़ के वो साढ़े शरीर च जांदा सी, लेकिन हुण आपां उहनूं खांदे नहीं पए, वो छड्ड चुके हैं क्योंकि अनब्रेकेबल आ गया, क्योंकि साढ़े शरीर च धातां दी कमी हो रही है, धातां दी कमी हो रही है उहदे नाल बीमारियां सानूं मिलदियां पईआं ने। सर अज देव उठनी एकादशी भी है ते कहंदे ने कि अज आपां जे तांबे दे लोटे दे नाल जां पित्तल दे बर्तन दे नाल लोटे दे नाल जे भगवान नूं जल अर्पित करिए, सूर्य देवता नूं जल अर्पित करिए तां उसदा बहुत फायदा हुंदा है, ते इस बारे तुसीं की समझदे हो कि तांबे दे लोटे दे नाल असीं जद जल दिंदे आ ते की आपां उह स्टील दे बर्तन नाल नहीं दे सकते, दोनों विच फर्क की है? हाँ बिल्कुल सही क्वेश्चन पूछा जे। ये जिहड़ी आपां कहिंदे ना पित्तल और तांबा और स्टील, ठीक है जी, वो संत महंत ते बजुर्ग यही कहिंदे हुंदे सीगे भी पित्तल ते तांबे विच जल ही देना चाहिए वा, जे आपां इहदे विच नहीं दे सकते ना फिर कुछ भी नहीं कर सकते, ठीक है जी। उहदा कारण यह है कि जिहड़ा जद आपां पित्तल और तांबे विच जल दिंदे आ वो अमृत बन जांदा, एक परमात्मा तुसीं अमृत देना चाहते हो जां जहर देना चाहते हो, स्टील जां प्लास्टिक जां कोई भी चीज़ चढ़ाने पे हो एक विश दिने पे हो।
सर तुसी पीढ़ी दर पीढ़ी एक काम कर रहे हो पित्तल ते तांबे दा, ते इस विच किन्नी कु मेहनत लगती है, किन्ना कु समा लगता है, ते तुसी अज दे जनरेशन नू की कहना चाहोगे पित्तल ते तांबे बारे? जिहड़े अज दे जनरेशन हैगा, अज दा पोज हैगा, उहनां नू इही कहांगे भी जिहड़े बच्चे पढ़े लिखे आ उह अपने एजुकेशन दा भी इस्तेमाल करके भी सोच समझ के अपना डिसीजन लैन। इस तो उत्ते मैं कुछ नहीं कहूँगा क्योंकि वो बच्चे बहुत समझदार ने। अजकल साइंस दे विच भी तांबे दा जिहड़ा उपयोग है दस्या जांदा है, फिर भी बच्चे पढ़ लिख के भी नहीं समझ सकते, फिर इस बारे तुसी की कहना चाहोगे? जिवें तुसी कह रहे हो कि पढ़ लिख गए ने बच्चे, उसके बावजूद जब बच्चे पढ़ लिख गए ने ते जे जिहड़े साइंस स्ट्रीम के बच्चे होंदे ने उन्हां नू दस्या जांदा है तांबे दे फायदा बारे, फिर भी वह तांबे का उपयोग नहीं कर रहे? जिहड़ा ते जी बच्चों के बारे तुसी क्वेश्चन किया जी, बई बच्चे तो चलो बहुत पढ़ लिख गए, लेकिन ये बच्चे जिहड़े हैगे आ यही असी इन्हां मूहरे रिक्वेस्ट करांगे, गुजारिश करांगे भी अपनी जिहड़ी सभ्याचार आ अपनी विरासत हैगी इहनूं संभाल के रख्या जावे, इन्हां नूं मिट्टी 'च ना रोलो, इहनूं संभालो। ठीक है जी, ਆਪਾਂ ਜਿਹੜੇ ਸ਼ਿਵਲਿੰਗ ਦੇ ਵਿੱਚ ਜਲ ਚੜਾਉਂਦੇ ਨੇ ਉਹ ਆਪਾਂ ਤਾਂਬੇ ਦਾ ਹੀ ਇਸਤੇਮਾਲ ਕਰਦੇ ਨੇ, ਕਹਿੰਦੇ ਨੇ ਤਾਂਬੇ ਦੇ ਲੋਟੇ ਦੇ ਵਿੱਚ ਸ਼ਿਵ ਜੀ ਨੂੰ ਜਲ ਚੜਾਇਆ ਸ਼ੁੱਧ ਹੁੰਦਾ, ਵਧੀਆ ਹੁੰਦਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ? ਜਿਹੜਾ ਕਿ ਸ਼ਿਵਲਿੰਗ ਦੇ ਉੱਤੇ ਆਪਾਂ ਤਾਂਬੇ ਦੇ ਨਾਲ ਜਲ ਚੜਾਉਂਦੇ ਹਾਂ, ਉਹ ਇੱਕ ਅੰਮ੍ਰਿਤ ਬਣ ਜਾਂਦਾ, ਇੱਕ ਗੰਗਾ ਜਲ ਦੇ ਸਮਾਨ ਜਲ ਬਣ ਜਾਂਦਾ ਵਾ। ਠੀਕ ਹੈ ਜੀ, ਉਹਦੇ ਨਾਲ ਹੀ ਹੁੰਦਾ ਵਾ। ਔਰ ਤਾਂਬੇ ਦੇ ਵਿੱਚ ਅਸੀਂ ਦੁੱਧ ਪਾ ਕੇ ਸ਼ਿਵਲਿੰਗ 'ਤੇ ਕਦੇ ਨਹੀਂ ਚੜਾ ਸਕਦੇ, ਉਹ ਵਿਸ਼ ਬਣ ਜਾਂਦਾ। ਪਿੱਤਲ ਦੇ ਵਿੱਚ ਤੁਸੀਂ ਜੋ ਮਰਜ਼ੀ ਪਾ ਲਓ, ਜਲ ਪਾ ਲਓ, ਦੁੱਧ ਪਾ ਲਓ, ਸਭ ਕੁਛ ਉਹਦੇ ਵਿੱਚ ਪੈਂਦਾ ਵਾ। ਜਿਵੇਂ ਕਿ ਤੁਸੀਂ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਫੈਮਿਲੀ ਦੇ ਵਿੱਚ ਇਹ ਕੰਮ ਚੱਲ ਰਿਹਾ ਹੈ, ਅਤੇ ਤੁਸੀਂ ਕਿਉਂ ਸੋਚਿਆ ਕਿ ਤੁਸੀਂ ਵੀ ਇਸ ਕੰਮ ਦੇ ਵਿੱਚ ਆਉਣਾ ਹੈ ਅਤੇ ਤੁਸੀਂ ਆਪਣੇ ਅੱਗੇ ਜਨਰੇਸ਼ਨ ਨੂੰ ਵੀ ਇਸ ਕੰਮ ਦੇ ਵਿੱਚ ਲੈ ਕੇ ਆ ਰਹੇ ਹੋ? ਹਾਂ ਵੀ ਇਹ ਤਾਂ ਕੁਸ਼ਚਨ ਤੁਸੀਂ ਬਹੁਤ ਸੋਹਣਾ ਪੁੱਛਿਆ ਜੇ, ਵੀ ਜਿਹੜਾ ਤਾਂ ਵੀ ਗੱਲ ਹੈਗੀ ਆ ਵੀ ਕਿਉਂ ਲੈ ਕੇ ਆਏ ਅਸੀਂ ਆਪਣੇ ਬੱਚਿਆਂ ਨੂੰ, ਕਿਉਂਕਿ ਅੱਧੇ ਤੋਂ ਜ਼ਿਆਦਾ ਪਬਲਿਕ ਹੈਗੀ ਆ ਜਾਂ ਸਾਡੇ ਦੋਸਤ ਮਿੱਤਰ ਸੱਜਣ ਕੁਛ ਵੀ ਆ ਉਹ ਆਪਣੀ ਵਿਰਾਸਤ ਨੂੰ ਛੱਡ ਚੁੱਕੇ ਨੇ, ਆਪਣੀ ਵਿਰਾਸਤ ਨੂੰ ਸੰਭਾਲਦੇ ਪਏ, ਆਪਣੇ ਦੇਸ਼ ਨੂੰ ਸੰਭਾਲਦੇ ਪਏ। ਜਿਸ ਦੇਸ਼ ਦਾ ਨਮਕ ਖਾਧਾ ਵਾ ਉਹਦਾ ਹਰਾਮ ਕਰਦੇ ਪਏ ਲੋਕ, ਇਹ ਅਸੀਂ ਬਿਲਕੁਲ ਨਹੀਂ ਚਾਹੁੰਦੇ ਵੀ ਅਸੀਂ ਜਿਹੜੇ ਦੇਸ਼ ਵਿੱਚ ਰਹਿੰਦੇ ਪਏ ਹਾਂ ਵੀ ਉਹਦੀ ਅਸੀਂ ਇੱਜ਼ਤ ਕਰੀਏ, ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖੀਏ। ਇਸ ਕਰਕੇ ਆਪਣੇ ਬੱਚਿਆਂ ਨੂੰ ਅਸੀਂ ਇਹੀ ਸਿਖਾਉਂਦੇ ਹਾਂ ਵੀ ਇਹੀ ਕੰਮ ਕੀਤਾ ਜਾਵੇ। ਐਲੂਮੀਨੀਅਮ ਜਿਹੜਾ ਅੱਜ ਲੋਕ ਯੂਜ਼ ਕਰ ਰਹੇ ਨੇ ਉਹਦਾ ਕੀ ਕੁਝ ਨੁਕਸਾਨ ਹੈ? ਬਿਲਕੁਲ ਸਹੀ ਮੈਡਮ ਕੁਸ਼ਚਨ ਹੈਗਾ ਵਾ। ਜਿਹੜਾ ਤਾਂ ਪਿੱਤਲ ਅਤੇ ਤਾਂਬਾ ਸਿਹਤ ਲਈ ਤਾਂ ਬਹੁਤ ਵਧੀਆ ਵਾ, ਜਿਹੜਾ ਅਲਮੋਨੀਅਮ ਹੈਗਾ ਵਾ ਇਹ ਪੁਰਾਣੇ ਸਮੇਂ ਦੇ ਵਿੱਚ ਜਦ ਆਪਾਂ ਦੇਸ਼ ਸਾਡਾ ਗੁਲਾਮ ਹੋਇਆ ਸੀਗਾ ਵੀ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਂਦਾ ਸੀ ਅਤੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ, ਉਹ ਹਨੇਰੀ ਕੋਠੜੀ ਰੱਖਿਆ ਜਾਂਦਾ ਸੀ, ਉਹਨਾਂ ਲਈ ਅਲਮੋਨੀਅਮ ਯਾਨੀ ਕਿ ਸਿਲਵਰ, ਠੀਕ ਹੈ ਜੀ, ਉਹਦੇ ਵਿੱਚ ਖਾਣ ਪੀਣ ਨੂੰ ਦਿੱਤਾ ਜਾਂਦਾ ਸੀ। ਇਹਨੂੰ ਇੰਗਲਿਸ਼ ਵਿੱਚ ਵਰਡ ਕਹਿੰਦੇ ਸਲੋ ਪੋਇਜ਼ਨ, ਮਿੱਠੀ ਜ਼ਹਿਰ। ਉਹ ਰੋਜ਼ ਬੰਦਾ ਰੋਜ਼ ਥੋੜ੍ਹਾ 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 ਮਰਦਾ ਸੀਗਾ ਅਤੇ ਉਹ ਹੌਲੀ ਹੌਲੀ ਖਤਮ ਹੋ ਜਾਂਦਾ ਸੀ। ਹੁਣ ਹਰ ਇੱਕ ਪਰਿਵਾਰ ਅਲਮੋਨੀਅਮ ਸਿਲਵਰ ਹਡੋਲੀਅਮ ਇਸਤੇਮਾਲ ਕਰਦਾ ਪਿਆ, ਜਿਹਦਾ ਸ਼ੋਰਟ ਜਿਹਾ ਵਰਡ ਹੈਗਾ ਸਿਲਵਰ, ਠੀਕ ਹੈ ਜੀ। ਉਹ ਰੋਜ਼ ਹੀ ਆਪਣੇ ਪਰਿਵਾਰ ਨੂੰ ਇੱਕ ਥੋੜ੍ਹੀ ਥੋੜ੍ਹੀ ਮਿੱਠੀ ਜ਼ਹਿਰ ਦੇ ਰਿਹਾ ਵਾ, ਸਲੋ ਪੋਇਜ਼ਨ ਦੇ ਰਿਹਾ ਵਾ। ਅਸੀਂ ਆਪਣੇ ਪਰਿਵਾਰ ਨੂੰ ਬਿਲੋਂਗ ਨਹੀਂ ਕਰਦੇ ਵੀ ਪਰਿਵਾਰ ਨੂੰ ਵਧੀਆ ਖੁਰਾਕ ਨਹੀਂ ਦੇ ਪਾ ਰਹੇ, ਜਿਸ ਕਰਕੇ ਆਪਾਂ ਹਰ ਇੱਕ ਨੂੰ ਕਹਿੰਦੇ ਹਾਂ ਵੀ ਇਹਨਾਂ ਨੇ ਖਾਦਾਂ ਵੱਧ ਪਾਤੀਆਂ ਅਨਾਜ ਦੇ ਵਿੱਚ, ਦਾਲਾਂ ਵਿੱਚ ਯੂਰੀਆ ਜ਼ਿਆਦਾ ਪਾਤਾ, ਫਲਾਣਾ ਪਾਤਾ। ਲੇਕਿਨ ਪਹਿਲਾਂ ਤਾਂ ਤੁਸੀਂ ਕਿਚਨ ਦੇ ਬਰਤਨ ਤਾਂ ਸਹੀ ਕਰ ਲਓ ਨਾ, ਬਹੁਤ ਜ਼ਰੂਰੀ ਹੈ, ਪਹਿਲਾਂ ਕਿਚਨ ਨੂੰ ਤਾਂ ਤੁਸੀਂ ਸਹੀ ਕਰੋ ਨਾ। ਮੂਰਤੀਆਂ ਵਗੈਰਾ ਪਿੱਤਲ ਦੇ ਬਣੇ ਹੋਏ ਨੇ ਅਤੇ ਨਾਲ ਹੀ ਜਿਹੜੀ ਕੰਟੀ ਹੈ ਉਹ ਵੀ ਬਣੀ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ? ਇਹ ਜਿਹੜਾ ਘੰਟੀਆਂ ਅਤੇ ਮੂਰਤੀਆਂ ਜੇ ਇਹ ਸਾਡੇ ਬਜ਼ੁਰਗ ਸ਼ੁਰੂ ਤੋਂ ਬਣਾਉਂਦੇ ਆ ਰਹੇ ਆ, ਇਸ ਨੂੰ ਅਸੀਂ ਵੀ ਬਣਾ ਰਹੇ ਹਾਂ, ਸਾਡੇ ਲੇਬਰਾਂ ਲੱਗਦੀਆਂ ਕਾਰੀਗਰ ਲੱਗੇ ਦੇ ਆ ਉਹ ਬਣਾਉਂਦੇ ਆ। ਠੀਕ ਹੈ ਜੀ, ਵੀ ਕਿਉਂਕਿ ਭਗਵਾਨ ਭੋਲੇਨਾਥ ਦੇ ਚਰਨਾਂ ਦੇ ਵਿੱਚ ਹੀ ਅਸੀਂ ਰਹਿੰਦੇ ਪਏ ਹਾਂ ਵੀ ਜੰਮੇ ਵੀ ਇਹਦੇ ਕੋਲ ਆ, ਵੀ ਇਹ ਵੀ ਕੋਸ਼ਿਸ਼ ਹੈਗੀ ਆ, ਮਰਨਾ ਵੀ ਇਹਦੇ ਕੋਲ ਹੀ ਹੈ, ਕਿਤੇ ਹੋਰ ਨਹੀਂ ਮਰਨਾ। ਲਾਸਟ ਦੇ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਇਹੀ ਮੈਂ ਲਾਸਟ ਵਿੱਚ ਸੰਦੇਸ਼ ਦਊਂਗਾ ਬਈ ਮੇਰੇ
ਭੈਣਾਂ, ਮੇਰੇ ਵੀਰ, ਮੇਰੇ ਭਰਾ, ਮੇਰੇ ਬੱਚੇ ਵੀ ਇਹ ਕਹੂੰਗਾ ਆਪਣੀ ਜਿਹੜੀ ਵਿਰਾਸਤ ਆ ਇਹਨੂੰ ਸੰਭਾਲ ਕੇ ਰੱਖੋ। ਹੱਥ ਜੋੜ ਕੇ ਮੇਰੀ ਬੇਨਤੀ ਹੈ, ਇਹਨੂੰ ਸੰਭਾਲ ਕੇ ਹੀ ਰੱਖੋ, ਆਪਣੇ ਧਰਮ ਨੂੰ ਇੱਕ ਮੁੱਠ ਕਰਕੇ ਦਿਖਾ ਦਿਓ ਵੀ ਪਤਾ ਚੱਲੇ ਵੀ ਪੰਜਾਬ ਵਿੱਚ ਵੀ ਕੋਈ ਹੈਗਾ ਵਾ। ਜਿਵੇਂ ਵਿਜੇ ਸੂਰੀ ਜੀ ਨੇ ਸਾਨੂੰ ਦੱਸਿਆ ਕਿ ਪੀੜ੍ਹੀ ਦਰ ਪੀੜ੍ਹੀ ਉਹਨਾਂ ਦਾ ਇਹ ਕੰਮ ਚੱਲ ਰਿਹਾ ਹੈ ਅਤੇ ਉਹਨਾਂ ਨੇ ਆਪਣੇ ਬੇਟੇ ਨੂੰ ਵੀ ਇਸ ਕੰਮ ਦੀ ਸਿਖਲਾਈ ਦਿੱਤੀ ਹੈ ਅਤੇ ਉਹਨਾਂ ਦੇ ਜਿਹੜੇ ਬੇਟੇ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਦੀ ਜਨਰੇਸ਼ਨ ਦੇ ਨੇ ਉਹ ਅੱਜ ਪੜ੍ਹੇ ਲਿਖੇ ਨੇ ਅਤੇ ਇਸ ਬਾਰੇ ਉਹਨਾਂ ਦਾ ਕੀ ਵਿਚਾਰ ਹੈ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਅਤੇ ਤੁਸੀਂ ਆਪਣੇ ਪਿਤਾ ਜੀ ਦੇ ਜਿਹੜੇ ਕੰਮ ਹੈ ਉਹ ਤੁਸੀਂ ਉਹਨਾਂ ਤੋਂ ਸਿੱਖ ਰਹੇ ਹੋ, ਹੈ ਨਾ, ਸਿੱਖਿਆ ਹੋਇਆ। ਤੁਹਾਡੇ ਦਾਦਾ ਜੀ ਨੇ ਵੀ ਇਹੀ ਕੰਮ ਕੀਤਾ, ਪਰ ਦਾਦੇ ਨੇ ਵੀ ਇਹੀ ਕੰਮ ਕੀਤਾ ਅਤੇ ਤੁਸੀਂ ਅੱਜ ਦੇ ਜਨਰੇਸ਼ਨ ਦੇ ਹੋਣ ਦੇ ਬਾਵਜੂਦ ਇਸ ਕੰਮ ਦੇ ਵਿੱਚ ਲੱਗੇ ਹੋਏ ਹੋ, ਕੀ ਕਹਿਣਾ ਚਾਹੋ? ਕਿਉਂਕਿ ਇਹ ਅੱਜ ਕੱਲ੍ਹ ਜੋ ਸਮਾਂ ਹੈ ਕਿ ਬਿਮਾਰੀਆਂ ਇੱਕ ਦਿਨ ਤੋਂ ਦਿਨ ਪਰ ਦਿਨ ਬਾਰ ਰਹੀ, ਜਿਹੜਾ ਪਿੱਤਲ ਹੈ ਇੱਕ ਇਹੋ ਜਿਹੀ ਚੀਜ਼ ਹੈ ਕਿ ਬਿਮਾਰੀਆਂ ਨੂੰ ਤਾਂ ਉਹ ਦੂਰ ਕਰ ਸਕਦਾ, ਸਾਨੂੰ ਬਿਮਾਰੀਆਂ ਤੋਂ ਥੋੜ੍ਹਾ ਜਿਹਾ ਹਟ ਕੇ ਹੈ। ਜਿੱਦਾਂ ਇਹ ਕਰੋਨਾ ਵਾਇਰਸ ਵੀ ਆਇਆ ਸੀ, ਜਿਹੜੀ ਬਿਮਾਰੀਆਂ ਥੋੜ੍ਹੀ ਕੈਲਸ਼ੀਅਮ ਦੀ ਕਮੀ ਵਗੈਰਾ ਇਹ ਪੂਰੀਆਂ ਕਰਦਾ ਪਿੱਤਲ ਦੀ। ਤੁਹਾਡੀ ਜੇ ਆਪਾਂ ਸਟੱਡੀ ਦੀ ਗੱਲ ਕਰੀਏ ਤਾਂ ਤੁਹਾਡੀ ਕਿੰਨੀ ਕੁ ਸਟੱਡੀ ਕੀਤੀ ਹੋਈ ਹੈ ਤੁਸੀਂ? ਮੈਂ ਗ੍ਰੈਜੂਏਸ਼ਨ ਕਰ ਰਿਹਾ ਐਸ ਸੀ ਡੀ ਕੋਲਜ ਤੋਂ, ਗੌਰਮੈਂਟ ਕੋਲਜ ਤੋਂ, ਅਤੇ ਨਾਲ ਹੋਰ ਆਪਣਾ ਪਾਰਟ ਟਾਈਮ ਜੋਬ ਦੁਕਾਨ 'ਤੇ ਕਰ ਰਿਹਾ ਬਸ। ਜਿਵੇਂ ਅੱਜ ਕੱਲ੍ਹ ਦੇ ਬੱਚਿਆਂ ਦਾ ਸੁਪਨਾ ਹੁੰਦਾ ਹੈ ਕਿ ਕੋਈ ਕਹਿੰਦਾ ਹੈ ਕਿ ਮੈਨੂੰ ਕ੍ਰਿਕੇਟਰ ਬਣਨਾ ਹੈ, ਕੋਈ ਕਹਿੰਦਾ ਮੈਨੂੰ ਐਕਟਰ ਬਣਨਾ ਹੈ, ਅਤੇ ਕੋਈ ਕਹਿੰਦਾ ਹੈ ਕਿ ਮੈਨੂੰ ਇੰਜੀਨੀਅਰ ਜਾਂ ਡਾਕਟਰ ਬਣਨਾ ਹੈ ਜਾਂ ਇੱਕ ਅਫਸਰ ਬਣਨਾ ਹੈ, ਅਤੇ ਤੁਹਾਡਾ ਅਜਿਹਾ ਕੋਈ ਸੁਪਨਾ ਨਹੀਂ ਹੈ? ਨਹੀਂ ਜੀ, ਕਿਉਂਕਿ ਇਹ ਸਾਡਾ ਦਾਦੇ ਪੜਦਾਦੇ ਤੋਂ ਜਿਹੜੀ ਕਲਾ ਵਾ, ਅਸੀਂ ਇਹਨੂੰ ਅੱਗੇ ਹੋਰ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਪਿੱਤਲ ਕੀ ਚੀਜ਼ ਹੈ, ਉਹਦਾ ਕੀ ਯੂਸ ਹੋਣਾ ਚਾਹੀਦਾ, ਉਸਦੇ ਬਾਰੇ ਉਸਦੀ ਕਲਾ ਨੂੰ ਥੋੜ੍ਹਾ ਜਿਹਾ ਹੋਰ ਡਿਵੈਲਪਮੈਂਟ ਕਰਨਾ ਕਿ ਪਤਾ ਲੱਗੇ ਕਿ ਲੋਕਾਂ ਨੂੰ ਕਲੀ ਦਾ ਬਰਤਨ ਜਿਹੜੇ ਕਰਕੇ ਯੂਜ਼ ਕਰਕੇ ਬਹੁਤ ਬੈਨੀਫਿਟ ਮਿਲਦਾ ਸਾਨੂੰ ਸਰੀਰ ਨੂੰ। ਕੀ ਕੁਝ ਬੈਨੀਫਿਟ ਹੁੰਦਾ ਹੈ ਪਿੱਤਲ ਅਤੇ ਤਾਂਬੇ ਦੇ ਵਿੱਚ? ਪਿੱਤਲ ਦੇ ਵਿੱਚ ਚਾਹ ਜਾਂ ਦੁੱਧ ਬਣਾਉਣ ਦੇ ਵਿੱਚ ਬਹੁਤ ਜੋ ਮਿਸ਼ਰਣ ਹੋ ਜਾਂਦੇ, ਪ੍ਰੋਟੀਨ ਵਗੈਰਾ ਹੋ ਜਾਂਦੇ ਆ ਕਲੀ ਦੇ ਵਿੱਚ, ਉਹ ਮਿਕਸ ਹੋ ਜਾਂਦੇ ਉਹਦੇ ਵਿੱਚ ਦੁੱਧ ਦੇ ਵਿੱਚ। ਇੱਕ ਕਾੜ੍ਹ ਕੇ ਦੁੱਧ ਪੀਂਦੇ ਹੁੰਦੇ ਸੀ ਆਪਣੇ ਪੁਰਾਣੇ ਸਮੇਂ ਦੇ ਵਿੱਚ, ਕਾੜ੍ਹ ਕੇ ਦੁੱਧ ਪੀਂਦੇ ਹੁੰਦੇ ਸੀ, ਜਿਹੜੇ ਮਲਾਈਆਂ ਵਗੈਰਾ ਮੱਖਣ ਇਹਦੇ 'ਚ ਬਹੁਤ ਵਧੀਆ ਮਤਲਬ ਆਉਂਦੇ ਆ ਪ੍ਰੋਟੀਨ ਵਗੈਰਾ ਇਹਦੇ 'ਚ। ਮੇਰਾ ਇੱਕ ਹੋਰ ਸਵਾਲ ਹੈ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਕਿ ਲੋਕ ਮਤਲਬ ਸਾਈਕਲ 'ਤੇ ਸਵਾਰ ਹੋ ਕੇ ਅਤੇ ਹੋਕਾ ਮਾਰਦੇ ਸੀਗੇ ਕਿ ਜਿਹੜੇ ਭਾਂਡੇ ਨੇ ਕਲੀਆਂ ਕਰਵਾ ਲਓ, ਤੁਹਾਨੂੰ ਉਹਦਾ ਮਤਲਬ ਪਤਾ? ਹਾਂਜੀ, ਜਿੱਦਾਂ ਕਿ ਘਰੇ ਘਰੇ ਜਾ ਕੇ ਲੋਕਾਂ ਦੇ ਜਿੱਦਾਂ ਪਿੱਤਲ ਦੇ ਭਾਂਡੇ ਹਰ ਇੱਕ ਘਰ ਦੇ ਵਿੱਚ ਹੁੰਦੇ ਸੀ, ਅਤੇ ਉਹਦੇ ਵਿੱਚ ਨਾ ਕਲੀ ਕਰਾਉਣੀ ਜ਼ਰੂਰੀ ਹੁੰਦੀ ਸੀ ਪਿੱਤਲ ਦੇ ਭਾਂਡੇ, ਇਸ ਕਰਕੇ ਨਾ ਇਹ ਗਲੀ ਦੇ ਵਿੱਚ ਜਾ ਕੇ ਪਿੱਤਲ ਦੇ ਭਾਂਡੇ ਕਲੀ ਕਰਾਓ, ਇਹਦੇ ਉੱਤੇ ਗਾਣਾ ਵੀ ਬਣਿਆ ਸੀ ਭਾਂਡੇ ਪਿੱਤਲ ਦੇ ਕਲੀ ਕਰਾ ਲਓ। ਅਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਪੀੜ੍ਹੀ ਦਰ ਪੀੜ੍ਹੀ ਇਹ ਇੰਨਾ ਵਧੀਆ ਉਪਰਾਲਾ ਕਰ ਰਹੇ ਨੇ ਅਤੇ ਪਿੱਤਲ ਅਤੇ ਤਾਂਬੇ ਦਾ ਇਸਤੇਮਾਲ ਕਰ ਰਹੇ ਨੇ, ਸਾਰਿਆਂ ਨੂੰ ਜਾਗਰੂਕ ਵੀ ਕਰ ਰਹੇ ਨੇ ਕਿ ਤੁਹਾਨੂੰ ਵੀ ਤਾਂਬੇ ਅਤੇ ਪਿੱਤਲ ਦੇ ਬਰਤਨਾਂ ਦਾ ਉਪਯੋਗ ਕਰਨਾ ਚਾਹੀਦਾ ਹੈ। ਜਿਵੇਂ ਅਸੀਂ ਆਪਣੇ ਪੂਜਾ ਸਥਲ 'ਤੇ ਪਿੱਤਲ ਅਤੇ ਤਾਂਬੇ ਦੇ ਲੋਟੇ ਦਾ ਇਸਤੇਮਾਲ ਕਰਦੇ ਹਾਂ, ਉੱਦਾਂ ਹੀ ਸਾਨੂੰ ਆਪਣੇ ਘਰਾਂ ਦੇ ਵਿੱਚ ਵੀ ਪਿੱਤਲ ਦੇ ਬਰਤਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਤੁਹਾਨੂੰ ਸਾਡੀ ਅਪਡੇਟ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਸੀਂ ਇੱਦਾਂ ਹੀ ਦੇਖਦੇ ਰਹੋ ਸਿਟੀ ਹੋਮ ਨਿਊਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਨਲਿਨੀ।